जागत जोत सतगुरु साहिब श्री गुरु ग्रंथ साहिब परम पिता बापू दी पवित्र गोद का आनंद माण रही गुरु सवारी गुरु प्यारी गुरु खालसा साध संगत जीओ प्यार सत्कार सहित फतेह बुलाओ वाहेगुरु जी का खालसा वाहेगुरु जी की फतेह। गुरु मंत्र डा चिता गुरु मंत्र कारोबार अनेक प्रकार के दुख ने हजूरी विच आया ते तेरे दुखा की दवाई सतगुरु दसते वचन है गुर मंत्र चितार कर गुरु मंत्र नो चितार उचार हुंदा जुबान नाल ते चितार हुंदा मन नाल केवल जुबान नाल कहिए ते उचारण है सुरत नाल कह लग पईए ते चितार ना हो जांदा है। गुरमत विच इसे नो परम ध्यान मने जदों चितारन दी कला आवे शब्द विच चितारना शुरू हो जाए गुर मंत्र Thank you.
शब्द विच सुर टिक जाए। हर बार सुरत नाल आखो, केवल जुबान नाल नहीं सुरत नाल कहो। रसना ते वाहिगुरु सुरत नाल चितारना। वाहिगुरु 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 मन पूरा शब्द विच वाहिगुरु हर बार वाहिगुरु कहण वेले मन हाजर होवे शब्द विच। शब्द विच मन मरे फिर जीवन वाहिगुरु। साउंड आवाज सेट नहीं है और फिर भी पर दे हाजरी गुरु की हाजरी। वाह गोविंद सिंह आपे गुरु चेला, गोविंद सिंह
सच्चा अमर गोविंद का सुन गुरु प्यारे सच्चा अमर गोविंद का सुन गुर सिखा सच्चा अमर सुन अमर दा मतलब हुकम सच्चा हुकम सुन सच्चा अमर गोविंद का भाई साहब भाई गुरदास सिंह जी अपनी वारां च जिक्र कर दे जो साहब श्री गुरु गोबिंद सिंह जी महाराज के समकाली ने ए प्यारे गुरसिखा सच्चा हुक्म गोबिंद दा सुन गोबिंद दा हुक्म साहिबां दा हुक्म की है गुरमत सिद्धांत दे नुक्ता निगाह तो साहिब श्री गुरु ग्रंथ साहिब जी का एक एक अखर साहिब श्री गुरु गोबिंद सिंह जी महाराज का सच्चा हुक्म एक ओंकार तो लैके अठारह है दस बीस तक एक एक अखर साहिब श्री गुरु गोबिंद सिंह जी महाराज का हुक्म है ते सच जाने एक अखर भी हिरदे विच बस है एक अखर हर मन बसत महाराज कहते नानक होत निहाल तू निहाल हो जाएगा तेरे निहाल होने लई गुरु दा गुरबाणी दा एक अखर ही काफी भाई लैणा जी ने जो सिखी दी ए पढ़ाई धन गुरु नानक पातशाह दे इस स्कूल च इस यूनिवर्सिटी च आके पढ़ी उन्होंने सिद्ध कर विखाया कि एक शब्द वस जाए तेरे हिरदे च एक शब्द दी पढ़ाई कर लवे ओही तेरा आखिरी कदम है परमात्मा दी गोद विच परमात्म स्वरूप विच तेरी जीव दी अवस्था तो ब्रह्म दी अवस्था तक तेनू एक शब्द ले जाएगा वो केड़ा पढ़े हुक्म बस गल खत्म हो गई। साहिब श्री गुरु ग्रंथ साहिब जी दी बाणी सब तो पहला हुक्म भी यही है हुक्म रजाई चलना पहला लैसन गुरबाणी का है पहला तो मूल मंत्र है एक ओंकार परमेश्वर का स्वरूप मूल मंत्र स्वरूप लखण फिर सोचा सोच ना होवई सवाल नहीं उन्हां सवालों का महाराज ने जवाब दिता है कि तीर्थां ते गल नहीं बनती तीर्थां ते जा जाके आत्म शुद्धता नहीं होनी सोचा सोचना पवे कि बाहरलियां पवित्रता नाल इशनाना नाल गल नहीं बननी जे सोची लख वार लखां वार भी भावें पवित्र होई जा तीर्थां ते जाके ना चुप है चुप ना हो वही मौन रखन नाल भी आत्म शुद्धता नहीं होनी ਭੁੱਖਿਆਂ ਰਹਿ ਰਹਿ ਕੇ ਵੀ ਗੱਲ ਨਹੀਂ ਬਣਨੀ ਤੇ ਬਹੁਤ ਸਾਰੀਆਂ ਸਿਆਣਪਾਂ ਤੇ ਗਿਆਨ ਪ੍ਰਾਪਤ ਕਰਕੇ ਵੀ ਆਤਮ ਸ਼ੁੱਧਤਾ ਹੈ ਰੱਬ ਦੀ ਪ੍ਰਾਪਤੀ ਨਹੀਂ ਤੇ ਫਿਰ ਸਵਾਲ ਹੈ ਕਿਵੇਂ ਸੱਚਿਆ ਰਹਿ ਹੋਈ ਹੈ ਫਿਰ ਕਿਵੇਂ
ਸੱਚ ਨੂੰ ਸਮਾਉਣ ਵਾਲਾ ਹਿਰਦਾ ਕਿਵੇਂ ਬਣ ਜਾਈਏ, ਸੱਚ ਨੂੰ ਸਮਾਉਣ ਵਾਲਾ ਹਿਰਦਾ ਕਿਵੇਂ ਬਣਾਈਏ, ਸੱਚ ਨੂੰ ਸਮਾਉਣ ਵਾਲਾ ਘਰ ਕਿਵੇਂ ਬਣ ਜਾਈਏ। ਸੱਚਿਆਰਾ ਤੇ ਮਹਾਰਾਜ ਨੇ ਕਿਹਾ ਹੁਕਮ ਰਾਜਾ ਹੀ ਚੱਲਣਾ, ਇੱਕ ਹੁਕਮ ਵਿੱਚ ਆ ਜਾ, ਆਤਮ ਸ਼ੁੱਧਤਾ ਆਪਣੇ ਆਪ ਹੋਣੀ ਸ਼ੁਰੂ ਹੋ ਜਾਏਗੀ। ਇਸ ਗੱਲ ਨੂੰ ਪ੍ਰੈਕਟੀਕਲ ਕਰ ਵਿਖਾਇਆ ਭਾਈ ਲਹਿਣਾ ਜੀ ਨੇ, ਜਦੋਂ ਆਏ ਸੱਤ ਬਚਨ ਕਹਿਣਾ ਸ਼ੁਰੂ ਕਰ ਦਿੱਤਾ ਤੇ ਫਿਰ ਸੱਤ ਬਚਨ ਹੀ ਹੋਏ। ਸੱਤ ਬਚਨ ਹੀ ਉਹਨਾਂ ਨੂੰ ਸੱਤ ਦੀ ਸੱਤਤਾ ਵਿੱਚ ਲੈ ਗਏ, ਸੱਤ ਬਚਨ ਹੀ ਸੱਤ ਦੀ ਪਰਮ ਸੱਤ ਦੀ ਸੱਤਤਾ ਵਿੱਚ ਲੈ ਗਿਆ। ਸੱਤ ਬਚਨ, ਸੱਤ ਬਚਨ ਨੇ ਸੱਤ ਦਾ ਪ੍ਰਵੇਸ਼ ਕਰ ਦਿੱਤਾ, ਸੱਤ ਬਚਨ ਨੇ ਸਚਿਆਰਾ ਬਣਾ ਦਿੱਤਾ, ਸੱਤ ਬਚਨ ਨੇ ਸੱਚ ਬਣਾ ਦਿੱਤਾ। ਆਪ ਦੂਸਰੇ ਗੁਰੂ ਨਾਨਕ ਪਾਤਸ਼ਾਹ ਬਣ ਗਏ। ਇਹ ਪੜ੍ਹਾਈ ਭਾਈ ਸਾਹਿਬ ਭਾਈ ਗੁਰਦਾਸ ਜੀ ਇਸ਼ਾਰਾ ਕਰਦੇ ਨੇ ਇਸ ਗੁਰਮਤ ਦੇ ਸਿਧਾਂਤ ਵੱਲ ਕੇ, ਇਹ ਪਿਆਰੇ ਗੁਰਸਿੱਖਾ ਤੂੰ ਵੀ ਸੁਣ। ਤੇ ਦਾਸ ਨੇ ਬੇਨਤੀ ਕੀਤੀ ਹੈ ਗੁਰਬਾਣੀ ਦਾ ਇੱਕ ਇੱਕ ਅੱਖਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੁਕਮ ਹੈ, ਇੱਕ ਇੱਕ ਅੱਖਰ ਹੁਕਮ। ਪਰ ਅੱਜ ਮਨ ਕੀਤਾ ਗੁਰੂ ਸਾਹਿਬ ਜੀ ਦੇ ਦੋ ਹੁਕਮਾਂ ਦਾ ਜ਼ਿਕਰ ਕਰਨ ਦਾ। ਗੁਰੂ ਸਾਹਿਬ ਜੀ ਨੇ ਦੋ ਹੁਕਮ ਅਹਿਮ ਕੀਤੇ ਨੇ ਆਪਣੇ ਜੀਵਨ ਵਿੱਚ, ਦੋ ਹੁਕਮ। ਤੇ ਦਾਸ ਬੇਨਤੀ ਕਰੇ ਦੋ ਹੁਕਮਾਂ 'ਚ ਪੂਰਨ ਗੁਰਮਤ ਆ ਜਾਂਦੀ ਹੈ। ਇਹਨਾਂ ਦੋ ਹੁਕਮਾਂ 'ਚ ਇੱਕ ਹੁਕਮ ਹੋਇਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਤੇ ਇੱਕ ਹੁਕਮ ਹੋਇਆ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ। ਇਹ ਦੋ ਹੁਕਮ, ਦੋ ਹੁਕਮਾਂ ਦੇ ਵਿੱਚ ਸਾਰੀ ਗੁਰਮਤ। ਦੋ ਹੁਕਮਾਂ ਨੂੰ ਮੰਨ ਲਵੇ ਪੂਰਨ ਗੁਰਮਤ ਦਾ ਧਾਰਨੀ। ਭਾਈ ਸਾਹਿਬ ਭਾਈ ਗੁਰਦਾਸ ਜੀ ਸੱਚਾ ਹੁਕ ਸੱਚਾ ਅਮਰ ਗੋਬਿੰਦ ਕਾ ਸੁਣ ਗੁਰੂ ਪਿਆਰੇ ਸਤ ਸੰਗ ਸੰਗਤ ਮੇਲਾਪ ਕਰ ਸਤ ਸੰਗਤ ਮੇਲਾਪ ਕਰ ਪੰਚ ਦੂਤ ਸੰਗਾਰੇ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ ਹਰ ਗੁਰ ਗੋਬਿੰਦ ਧਿਆਈਏ ਸਦ ਅੰਮ੍ਰਿਤ ਵੇਲਾ ਹਰ ਗੁਰ ਗੋਬਿੰਦ ਧਿਆਈਏ ਸਦ ਅੰਮ੍ਰਿਤ ਵੇਲਾ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਵਾਹ ਗੋਬਿੰਦ ਸਿੰਘ ਵਿੱਚ ਸੰਗਤ ਟੋਈ ਨ
दर्शन विसारे गुर सिखा मथे उजले गुर सिखा मथे उजले सच्चे दरबारे तखत श्री केसगढ़ साहब तो हुक्म होया उस हुक्म नू भी भाई साहब भाई गुरदास जी अपनी एक दूसरी पौड़ी च लिखते हैं। भाई साहब भाई गुरदास जी कहते हैं पियो
ਪਾਠ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਗਤ ਵਿੱਚ ਰੁਕੇ ਨੇ। ਨੀਲੇ ਘੋੜੇ ਤੋਂ ਉਤਰੇ ਇੱਕ ਸਿੱਖ ਨੂੰ ਆਖਿਆ ਘੋੜੇ ਨੂੰ ਪਾਣੀ ਪਿਆ। ਵਾਪਸ ਆਇਆ ਉਸਨੂੰ ਪੁੱਛਿਆ ਘੋੜੇ ਨੂੰ ਪਾਣੀ ਪਿਆਇਆ ਪਿਆ ਲਿਆਂਦਾ? ਉਹ ਕਹਿੰਦਾ ਨਹੀਂ ਪਾਣੀ ਪੀਤਾ ਨਹੀਂ ਇਸਨੇ। ਮਹਾਰਾਜ ਕਹਿੰਦੇ ਕੀ ਗੱਲ ਬਈ ਪਾਣੀ ਕਿਉਂ ਨਹੀਂ ਪੀਤਾ? ਅਸੀਂ ਬੜੀ ਦੂਰੋਂ ਚੱਲ ਕੇ ਆਏ ਸੀ, ਗਰਮੀ ਵਿੱਚ ਆਇਆ, ਪਿਆਸ ਲੱਗੀ ਸੀ, ਪਾਣੀ ਪੀਣਾ ਸੀ, ਕਿਉਂ ਨਹੀਂ ਪੀਤਾ? ਕਹਿਣ ਲੱਗਾ ਮਹਾਰਾਜ ਮੈਨੂੰ ਨਹੀਂ ਪਤਾ, ਮੈਂ ਬਾਰ ਬਾਰ ਪਾਣੀ ਵਿਖਾਇਆ ਪਰ ਪਾਣੀ ਨਹੀਂ ਪੀਤਾ। ਕਲਗੀਧਰ ਪਿਤਾ ਦੋ ਪਲ ਰੁਕ ਕੇ ਉਹਨੂੰ ਪੁੱਛਦੇ ਨੇ ਤੂੰ ਅੰਮ੍ਰਿਤ ਛਕਿਆ, ਗੁਰੂ ਧਾਰਨ ਕੀਤਾ? ਉਹ ਕਹਿਣ ਲੱਗਾ ਨਹੀਂ ਜੀ, ਮੈਂ ਹਾਲੇ ਅੰਮ੍ਰਿਤ ਨਹੀਂ ਛਕਿਆ, ਗੁਰੂ ਧਾਰਨ ਨਹੀਂ ਕੀਤਾ। ਤੋ ਕਲਗੀਧਰ ਪਿਤਾ ਕਹਿਣ ਲੱਗੇ ਉਹ ਘੋੜਿਆ ਤੇਰੇ ਨਗੋਰੇ ਦੇ ਹੱਥੋਂ ਮੇਰਾ ਘੋੜਾ ਕਿਵੇਂ ਪਾਣੀ ਪੀ ਲਵੇ? ਪੀਵੋ ਪਾਵਲ ਖੰਡੇ ਤਾਰ, ਪੀਵੋ ਪਾਵਲ ਖੰਡੇ ਤਾਰ, ਹੋਈ ਜਨਮ ਸੁਖੇਲਾ, ਹੋਈ ਜਨਮ ਸੁਖੇਲਾ, ਹੋਈ ਜਨਮ ਸੁਖੇਲਾ, ਹੋਈ ਜਨਮ ਸੁਖੇਲਾ, ਪੀਵੋ ਪਾਵਲ ਖੰਡੇ ਤਾਰ, ਕਹਿੰਦੇ ਨੇ ਕਿ ਸਤਿਗੁਰਾਂ ਨੇ ਕਾਲਕਾ ਦੀ ਪੂਜਾ ਦੇਵੀ ਮਨਾਈ, ਇਸ ਤੁਕ ਦਾ ਇਹ ਭਾਵ ਲੈਂਦੇ, ਇਹ ਉਹ ਇਸ ਤੁਕ ਦਾ ਭਾਵ ਲੈਂਦੇ ਨੇ ਜਿਹੜੇ ਗੁਰੂ ਸਿਧਾਂਤ ਤੋਂ ਨਹੀਂ ਜਾਣਦੇ, ਵਾਕਫ ਨਹੀਂ, ਜਾਂ ਫਿਰ ਸਿੱਖ ਸਿਧਾਂਤ ਦੇ ਵਿਰੋਧੀ ਜਿਹੜੇ ਜਾਣ ਬੁੱਝ ਕੇ ਸਿੱਖ ਇਤਿਹਾਸ ਜਾਂ ਗੁਰ ਸਿਧਾਂਤਾਂ ਵਿੱਚ ਰਲਾ ਪਾਉਣਾ ਚਾਹੁੰਦੇ, ਇਹਨਾਂ ਤੁਕਾਂ ਦੇ ਐਸੇ ਉਹ ਅਰਥ ਕਰਦੇ ਨੇ, ਜਾਂ ਫਿਰ ਇਉਂ ਕਹਿ ਲਈਏ ਕਿ ਉਹਨਾਂ ਨੂੰ ਜਾਣਕਾਰੀ ਘੱਟ, ਸਮਝ ਹੀ ਇੰਨੀ ਨਹੀਂ। ਉਹ ਕਲਗੀਆਂ ਵਾਲੇ ਤਾਂ ਕਹਿੰਦੇ ਨੇ ਮੈਂ ਨਾ ਗਣੇਸ਼ ਪ੍ਰਥਮ ਮਨਾਉ, ਕਿਸ਼ਨ ਬਿਸ਼ਨ ਕਬ ਹੂਨ ਤਿਆਉ। ਭਾਰਤ ਵਿੱਚ ਲੋਕ ਕੰਮ ਕਰਨ ਤੋਂ ਪਹਿਲਾਂ ਪ੍ਰਥਮੇ ਗਣੇਸ਼ ਨੂੰ ਮਨਾਉਂਦੇ, ਪੂਜਾ ਕਰਦੇ, ਪਰ ਸਾਹਿਬ ਕਹਿੰਦੇ ਨੇ ਮੇਰੀ ਪੂਜਾ ਕੇਵਲ ਅਕਾਲ ਪੁਰਖ ਹੈ, ਮੈਂ ਕੇਵਲ ਇੱਕ ਦਾ ਪੁਜਾਰੀ, ਕਰਤੇ ਦਾ ਪੁਜਾਰੀ, ਕਿਰਤਾਂ ਦਾ ਨਹੀਂ, ਬਿਨ ਕਰਤਾਰ ਨਾ ਕਿਰਤ ਮਮਾਟ, ਮੈਂ ਨਾ ਗਣੇਸ਼ ਪ੍ਰਥਮ ਮਨਾਉ, ਕਿਸਨ ਬਿਸਨ ਕਬ ਹੂੰ ਨਹਿ ਧਿਆਉ, ਕਾਨ ਸੁਣੇ ਪਹਿਚਾਨ ਨਾ ਤਿਨ ਸੁਣ, ਕੰਨਾਂ ਨਾਲ ਸੁਣੇ ਪਰ ਮੈਨੂੰ ਕੋਈ ਪਹਿਚਾਣ ਨਹੀਂ, ਜੇ ਕਿਧਰੇ ਬੈਠਿਆਂ ਸਾਹਮਣੇ ਆ ਜਾਣ
ਮੈਨੂੰ ਕੋਈ ਪਹਿਚਾਣ ਨਹੀਂ। ਕਿਉਂਕਿ ਪਹਿਚਾਣ ਤਾਂ ਉਹਦੀ ਹੁੰਦੀ ਹੈ ਜਿਹੜਾ ਆਪਣਾ ਹੋਵੇ, ਜਿਹਦੀ ਮੈਂ ਪੂਜਾ ਕਰਦਾ, ਉਪਾਸ਼ਨਾ ਕਰਦਾ, ਉਹਦੀ ਪਹਿਚਾਣ। ਮੈਂ ਤਾਂ ਧਿਆਨ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਕਰਦਾ, ਮੈਨੂੰ ਉਹਦੀ ਪਹਿਚਾਣ। ਮੈਂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਾਣਦਾ ਹੈ, ਮੈਨੂੰ ਉਹਨਾਂ ਦੀ ਪਹਿਚਾਣ ਹੈ। ਮੈਂ ਸ਼੍ਰੀ ਅਕਾਲ ਪੁਰਖ ਜੀ ਦਾ ਪੁਜਾਰੀ ਹਾਂ। ਇਹਨਾਂ ਸਿਧਾਂਤਾਂ ਨੂੰ ਡੰਕੇ ਦੀ ਚੋਟ ਤੇ ਕਹਿਣ ਵਾਲਾ ਗੁਰੂ ਤੇ ਉਹਨਾਂ ਬਾਰੇ ਇਵੇਂ ਦਾ ਕੁਝ ਕਹਿਣਾ, ਇਹ ਬੜੀ ਬੜੀ ਵੱਡੀ ਭੁੱਲ ਹੈ। ਇਕੱਲੀ ਭੁੱਲ ਹੀ ਨਹੀਂ ਲੱਗਦੀ, ਫਰੇਬ ਲੱਗਦਾ, ਧੋਖਾ ਲੱਗਦਾ। ਸਿੱਖ ਨੂੰ ਗੁੰਮਰਾਹ ਕਰਨ ਵਾਸਤੇ ਇਸ ਤਰ੍ਹਾਂ ਦੇ ਖਿਆਲ ਲੋਕ ਪੇਸ਼ ਕਰਦੇ ਨੇ। ਤੋ ਸਾਹਿਬ ਤਾਂ ਕਿਉਂਕਿ ਇਸ ਗੱਲ ਨੂੰ ਹੋਰ ਖੋਲਣ ਲਈ ਸਮਾਂ ਬੜਾ ਚਾਹੀਦਾ ਹੈ, ਪਰ ਇਤਨਾ ਹੀ ਕਾਫੀ ਹੈ। ਸਾਰੇ ਸਮਝਦਾਰ ਹੋ, ਸ਼ਰੋਤੇ ਹੋ, ਸਿੱਖ ਵਿਦਵਾਨਾਂ ਦੇ ਵਿਚਾਰ ਸਰਵਣ ਕਰਦੇ ਰਹਿੰਦੇ ਹੋ ਤੇ ਖੁਦ ਵੀ ਜਾਣਦੇ। ਸਤਿਗੁਰਾਂ ਦਾ ਸਿਧਾਂਤ ਕਾਹੇ ਏਕ ਬਿਨਾਂ ਚਿਤ ਲਾਈ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਤੇ ਗੁਰੂ ਸਾਹਿਬ ਨੇ ਤਾਂ ਇੱਕ ਦੀ ਪੂਜਾ ਸਿਖਾਈ ਹੈ, ਨਾ ਨਦੀਆਂ ਦੀ, ਨਾ ਡੰਡਾਂ ਦੀ, ਨਾ ਪਿੱਪਲਾਂ ਦੀ, ਨਾ ਪੱਥਰਾਂ ਦੀ, ਨਾ ਆਕਾਸ਼ ਦੀ, ਨਾ ਧਰਤੀ ਦੀ, ਨਾ ਮਿੱਟੀ ਦੀ, ਨਾ ਅਗਨੀ ਦੀ, ਕਿਸੇ ਹੋਰ ਚੀਜ਼ਾਂ ਦੀ ਪੂਜਾ ਨਹੀਂ, ਕੇਵਲ ਅਕਾਲ ਪੁਰਖ ਦੀ ਪੂਜਾ। ਗੁਰ ਸਿਮਰ ਮਨਾਈ ਸੰਗਤ ਕੀਨੀ ਖਾਲਸਾ ਮਨ ਮੁਖੀ ਗੋਵੇਗਾ। ਸੰਗਤ ਕੀਨੀ ਖਾਲਸਾ ਮਨ ਮੁਖੀ ਤਲਵੰਡੀ। ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਜੰਗ ਯੁੱਧ ਦਾ ਕਮਰ ਕੱਸਾ ਖੋਲਿਆ, ਜਿਸ ਵੇਲੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੁਬਾਰਾ ਤੋਂ ਆਪਣੇ ਮੁੱਖ ਤੋਂ ਰਚਨਾ ਕੀਤੀ, ਉਹਨਾਂ ਦਿਨਾਂ ਵਿੱਚ ਸਤਿਗੁਰੂ ਸਾਹਿਬ ਨੇ ਸਾਬੋ ਕੀ ਤਲਵੰਡੀ ਨੂੰ ਦੂਸਰਾ ਆਨੰਦਪੁਰ ਆਖਿਆ। ਉਸ ਵੇਲੇ ਜਿਹੜੇ ਵੀ ਪਾਸਿਓਂ ਸੰਗਤਾਂ ਆਉਂਦੀਆਂ ਦੂਰ ਦਰਾਜ ਤੋਂ, ਕਿਉਂਕਿ ਸਭ ਪਾਸੇ ਸੰਦੇਸ਼ ਮਿਲੇ ਕਿ ਸਤਿਗੁਰੂ ਜੀ ਆਨੰਦਪੁਰ ਸਾਹਿਬ ਛੱਡਣ ਤੋਂ ਬਾਅਦ, ਪਰਿਵਾਰ ਵਿਛੋੜਾ ਹੋਣ ਤੋਂ ਬਾਅਦ, ਚਮਕੌਰ ਦੀ ਜੰਗ ਤੋਂ ਬਾਅਦ, ਜਦੋਂ ਸਾਹਿਬਜ਼ਾਦੇ ਵੱਡੇ ਸ਼ਹੀਦ ਹੋ ਗਏ ਚਮਕੌਰ ਦੀ ਗੜੀ 'ਚ, ਅਤੇ ਛੋਟੇ ਸਾਹਿਬਜ਼ਾਦੇ ਸਰਹੰਦ ਵਿੱਚ ਸ਼ਹੀਦ ਹੋ ਗਏ, ਅਤੇ ਮਾਤਾ ਜੀ ਵੀ ਸੱਚਖੰਡ ਪਿਆਨਾ ਕਰ ਗਏ,
ਸਤਿਗੁਰੂ ਜੀ ਚੱਲਦਿਆਂ ਚੱਲਦਿਆਂ ਜਦੋਂ ਖਿਦਰਾਣੇ ਦੀ ਢਾਬ ਇਹ ਮੁਕਤਸਰ ਸਾਹਿਬ ਦਾ ਜੰਗ ਇੱਥੇ ਮਹਾਰਾਜ 40 ਮੁਕਤਿਆਂ ਨੂੰ ਬੇਦਾਵਾ ਪਾੜ ਕੇ ਉਹਨਾਂ ਦੀਆਂ ਭੁੱਲਾਂ ਬਖਸ਼ ਕੇ ਉਹਨਾਂ ਨੂੰ ਮੁਕਤੀ ਦਾਨ ਦੇ ਕੇ ਅੱਗੇ ਸਾਫੋ ਕੀ ਤਲਵੰਡੀ ਜਾ ਕੇ ਬਿਰਾਜੇ। ਉਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਸ ਜਿੱਧਰੋਂ ਵੀ ਸੰਗਤਾਂ ਸੁਣਦੀਆਂ ਬਹੀਰਾਂ ਘਰ ਪਹੁੰਚਦੀਆਂ ਦਰਸ਼ਨਾਂ ਦੀਦਾਰਿਆਂ ਨੂੰ ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੇ। ਇਹ ਉਹੀ ਇਲਾਕਾ ਸਾਬੋ ਕੀ ਤਲਵੰਡੀ ਵਾਲਾ ਲੱਖੀ ਜੰਗਲ ਬਠਿੰਡਾ ਸਾਬੋ ਕੀ ਤਲਵੰਡੀ ਜਿਹੜਾ ਵੀ ਆਉਂਦਾ ਸਾਹਿਬ ਉਸ ਨੂੰ ਇਹੀ ਬਚਨ ਕਰਦੇ ਪੀਵੋ ਸਤਿਗੁਰੂ ਜੀ ਉਸ ਇਲਾਕੇ ਵਿੱਚ ਬਿਰਾਜਮਾਨ ਨੇ ਜਿੱਥੇ ਬਰਾੜਾਂ ਦਾ ਇਲਾਕਾ ਸਾਰੇ ਨਗਰ ਪਿੰਡ ਸਿੱਧੂ ਬਰਾੜਾਂ ਦੇ ਤੇ ਮਹਾਰਾਜ ਨੇ ਕਿਉਂਕਿ ਬਰਾੜ ਛੇਤੀ ਕਿਤੇ ਕਿਸੇ ਦਾ ਕਹਿਣਾ ਨਹੀਂ ਸਨ ਮੰਨਦੇ ਪਹਿਲਾਂ ਇਹਨਾਂ ਨੇ ਕਦੇ ਮੁਗਲ ਹਕੂਮਤ ਦਾ ਵੀ ਕਰ ਨਹੀਂ ਸੀ ਭਰਿਆ ਆਪਣੀ ਆਨ ਸ਼ਾਨ ਨਾਲ ਹੀ ਕਹਿੰਦੇ ਸਨ ਇਹਨਾਂ ਬਰਾੜਾਂ ਨੂੰ ਸਤਿਗੁਰਾਂ ਨੇ ਹੁਕਮ ਕੀਤਾ ਵਿਸ਼ੇਸ਼ ਤੌਰ ਤੇ ਕਿ ਹੁਣ ਤੁਹਾਡੀ ਵਾਰੀ ਹੈ ਬਈ ਬਰਾੜਾਂ ਦੀ ਖੰਡੇ ਬਾਟੇ ਦਾ ਅੰਮ੍ਰਿਤ ਛਕੋ ਹੁਣ ਸਾਰੇ ਬਰਾੜ ਸਤਿਗੁਰੂ ਜੀ ਦਾ ਸਤਿਕਾਰ ਤਾਂ ਕਰਦੇ ਸਨ ਭਾਵਨਾ ਵੀ ਰੱਖਦੇ ਸਨ ਜਵਾਬ ਵੀ ਕਿਵੇਂ ਦੇ ਸਤਿਗੁਰੂ ਜੀ ਬਾਰ ਬਾਰ ਕਹਿੰਦੇ ਨੇ ਤੇ ਫਿਰ ਗੁਰਾਂ ਨੇ ਕਿਹਾ ਕਿਉਂ ਭਾਈ ਜਵਾਬ ਨਹੀਂ ਦਿੰਦੇ ਤੇ ਕੁਝ ਬਜ਼ੁਰਗ ਖੜੇ ਹੋਏ ਤੇ ਕਹਿਣ ਲੱਗੇ ਪਾਤਸ਼ਾਹੋ ਮੀਂਹ ਨਹੀਂ ਪਏ ਕਿਉਂਕਿ ਸਾਰਾ ਰੇਤਲਾ ਇਲਾਕਾ ਸੀ ਰੇਤੇ ਦਾ ਇਲਾਕਾ ਪਾਣੀ ਹੈ ਨਹੀਂ ਸੀ ਬਾਰਿਸ਼ ਹੁੰਦੀ ਸੀ ਤਾਂ ਖੇਤੀ ਹੁੰਦੀ ਸੀ ਤਾਂ ਘਰ ਖਾਣ ਨੂੰ ਦਾਣੇ ਆਉਂਦੇ ਸਨ ਕਹਿਣ ਲੱਗੇ ਪਾਤਸ਼ਾਹ ਗਰੀਬ ਨਿਵਾਜ ਬਾਰਿਸ਼ਾਂ ਨਹੀਂ ਪਈਆਂ ਫਸਲਾਂ ਨਹੀਂ ਹੋਈਆਂ ਘਰ ਦਾਣੇ ਨਹੀਂ ਆਏ ਤੇ ਗਰੀਬ ਨਿਵਾਜ ਧਰਮ ਕਿਵੇਂ ਕਮਾਇਆ ਜਾਵੇ ਜਿੰਨਾ ਚਿਰ ਪੇਟ ਭੁੱਖਾ ਹੋਵੇ ਇਹ ਗੱਲ ਬੜੀ ਬਣਾ ਸਵਾਰ ਕੇ ਕਹੀ ਉਹਨਾਂ ਬਰਾੜਾਂ ਪਰ ਸਤਿਗੁਰੂ ਜੀ ਸਮਝਦੇ ਜਾਣਦੇ ਨੇ ਅੰਤਰ ਜਾਮੀ ਪ੍ਰਭ ਮੇਰਾ ਅੰਤਰ ਜਾਮੀ ਜਾਣ ਹਰ ਅੰਤਰ ਜਾਮੀ ਸਭ ਬਿਨ ਜਾਣੇ ਤਾਂ ਕਿਸ ਕਹੇ ਆਖ ਸੁਣਾਈ ਬਿਨ ਬੋਲਿਆ ਸਭ ਕਿਛ ਜਾਣਦਾ ਘੱਟ ਘੱਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ ਮੇਰੇ ਰਾਮ ਜੀ ਤੂੰ ਪ੍ਰਭ ਅੰਤਰਜਾਮੀ ਇਹ ਅੰਤਰਜਾਮੀ ਜਾਣਦਾ ਅੰਤਰਜਾਮੀ ਜਾਣੈ ਬਿਨ ਬੋਲਤ ਆਪ ਪਛਾਣੈ ਇਹ ਜਾਣਦਾ ਦਿਲਾਂ ਦੀਆਂ ਜਾਣਦਾ ਪਰ ਦਿਆਲੂ ਵੀ ਹੈ ਨਾ ਦਿਆਲੂ ਮਹਾਰਾਜ ਕਹਿਣ ਲੱਗੇ ਚੰਗਾ ਵੇ ਬਾਰਿਸ਼ ਹੋਵੇਗੀ ਅਕਾਲ ਪੁਰਖ ਪਰਮੇਸ਼ਰ ਅੱਗੇ ਅਰਦਾਸਾਂ ਕਰੋ ਕਥਾ ਕੀਰਤਨ ਦਾ ਸਰਵਣ ਕਰੋ ਕੀਰਤਨ ਗੁਰਬਾਣੀ ਨਾਲ ਜੁੜੋ ਅਰਦਾਸ ਕਰੋ ਮਹਾਰਾਜ ਕਿਰਪਾ ਕਰੇਗਾ ਆਉਣ ਵਾਲੇ ਦਿਨਾਂ 'ਚ ਬਾਰਿਸ਼ਾਂ ਹੋਈਆਂ ਖੂਬ ਧਰਤੀ ਸਰਸ਼ਾਰ ਹੋਈ ਫਸਲਾਂ ਹੋਈਆਂ ਬੋੜ ਘਰਾਂ ਵਿੱਚ ਆਏ
ਤੇ ਅੱਜ ਜਦੋਂ ਸੰਗਤਾਂ ਜੁੜੀਆਂ ਬੈਠੀਆਂ ਨੇ ਸਾਹਿਬ ਫਿਰ ਕਹਿ ਰਹੇ ਨੇ ਬਰਾੜਾ ਕਿਉਂਕਿ ਇਨਸਾਨ ਹੁਜਤਾਂ ਕਰਦਾ ਹੈ। ਮੈਂ ਜੀ ਸ਼ੱਕ ਤਾਂ ਲਵਾਂ, ਇੱਕ ਵਾਰ ਮੈਨੂੰ ਇੱਕ ਗੁਰਸਿੱਖ ਨੌਜਵਾਨ ਜਲੰਧਰ ਵਿੱਚ ਕਹਿਣ ਲੱਗਾ, ਬੜੇ ਵਰਿਆਂ ਦੀ ਗੱਲ, ਬੜੇ ਦਿਨਾਂ ਤੋਂ ਬੜਾ ਜ਼ੋਰ ਲਗਾ ਰਹੇ ਸੀ, ਘਰ ਦੇ ਪਰਿਵਾਰ ਸਾਨੂੰ ਕਹਿਣ ਇਹਨੂੰ ਜ਼ਰੂਰ ਅੰਮ੍ਰਿਤ ਛਕਾਓ, ਇਹ ਛਕੇਗਾ ਤੇ 10 ਮੁੰਡੇ ਸਾਡੇ ਰਿਸ਼ਤੇਦਾਰਾਂ ਦੇ ਅੰਮ੍ਰਿਤ ਛਕਣਗੇ, ਸੁਧਰਨਗੇ। ਅੱਜ ਹਰ ਇੱਕ ਪਰਿਵਾਰ ਨੂੰ ਚਿੰਤਾ ਹੈ ਕਿ ਮੇਰਾ ਨੌਜਵਾਨ ਬੱਚਾ ਅੱਗੋਂ ਕੀ ਕਰੇਗਾ। ਉਸ ਤੇ ਜ਼ੋਰ ਲਗਾਉਂਦੇ ਰਹੇ, ਅੰਮ੍ਰਿਤ ਛਕਾਉਣਾ ਸੀ ਤੇ ਗਏ ਹੋਏ ਸੀ ਅਸੀਂ ਸ੍ਰੀਨਗਰ ਕਸ਼ਮੀਰ ਵੱਲ, 12 ਮੋਲੇ ਅੰਮ੍ਰਿਤ ਛਕਾਉਣਾ ਸੀ ਤੇ ਇਹ ਜਲੰਧਰ ਦੇ ਗੁਰਸਿੱਖ ਉੱਥੇ ਗਏ ਹੋਏ ਸੀ ਤੇ ਉਹ ਕਹਿਣ ਲੱਗਾ ਮੈਂ ਅੰਮ੍ਰਿਤ ਛਕ ਲਵਾਂਗਾ ਪਰ ਹਾਲੇ ਮੇਰੇ ਭਰਾ ਦੀ ਸ਼ਾਦੀ ਹੈ, ਬਹਾਨੇ ਕੁਝ ਦਿਨ ਤਾਂ ਕੋਈ ਬਹਾਨਾ ਨਾ ਸੁਝਿਆ। ਅੰਮ੍ਰਿਤ ਛਕਾਉਣ ਤੋਂ ਇੱਕ ਦਿਨ ਪਹਿਲਾਂ ਕਹਿਣ ਲੱਗਿਆ ਮੇਰੇ ਭਰਾ ਦੀ ਸ਼ਾਦੀ ਹੈ, ਮੈਂ ਸ਼ਾਦੀ ਵੇਖ ਲਵਾਂ। ਮੈਂ ਕਿਹਾ ਇਹ ਬਹਾਨਾ ਕੁਝ ਸੂਤ ਨਹੀਂ ਬੈਠਾ, ਠੀਕ ਨਹੀਂ ਬੈਠਾ। ਕਹਿਣ ਲੱਗਾ ਕਿਵੇਂ? ਮੈਂ ਕਿਹਾ ਸਗੋਂ ਤੂੰ ਇਹ ਕਹਿ ਤੂੰ ਗੁਰਸਿੱਖ ਪਰਿਵਾਰ ਦਾ ਬੱਚਾ, ਕਲਗੀਧਰ ਪਿਤਾ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ, ਮਹਾਰਾਜ ਨੇ ਤਾਂ ਕਿਹਾ ਸੀ ਇਹ ਮੇਰੀ ਗੁਰਿਆਈ ਨੂੰ ਸਦਾ ਯਾਦ ਕਰਨਗੇ, ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ। ਮੈਂ ਕਿਹਾ ਚੰਗੀ ਯਾਦ ਰੱਖ ਰਹੇ ਹੋ, ਇਹ ਗੁਰਿਆਈ ਨੂੰ ਚੰਗਾ ਯਾਦ ਰੱਖ ਰਹੇ ਹੋ। ਗੁਰਸਿੱਖ ਸਰਦਾਰਾਂ ਦੇ ਘਰ ਚ ਜਨਮ ਲੈ ਕੇ ਤੂੰ ਕਹਿ ਰਿਹਾ ਵਿਆਹ ਵੇਖ ਲਵਾਂ ਫਿਰ ਅੰਮ੍ਰਿਤ। ਮੈਂ ਕਿਹਾ ਇਹ ਕਿਉਂ ਨਹੀਂ ਕਹਿੰਦਾ ਕਿ ਮੈਂ ਅੰਮ੍ਰਿਤ ਛਕ ਲਵਾਂ ਫਿਰ ਭਰਾ ਦਾ ਵਿਆਹ ਵੇਖਾਂਗਾ, ਇਹ ਵੀ ਤਾਂ ਕਹਿ ਸਕਦਾ, ਇਹ ਕੋਈ ਬਹਾਨਾ ਬਹਾਨਾ ਨਹੀਂ। ਤੂੰ ਬਹੁਤ ਬਹਾਨੇ ਲਾਉਂਦੇ, ਅਨੇਕ ਤਰ੍ਹਾਂ ਦੇ ਬਹਾਨੇ, ਤੇ ਬਰਾੜਾ ਨੇ ਵੀ ਬਹਾਨਾ ਲਾਇਆ, ਮੀਂਹ ਨਹੀਂ ਪਏ, ਬਾਰਿਸ਼ ਨਹੀਂ ਪਈ, ਫਸਲਾਂ ਨਹੀਂ ਪਈਆਂ, ਦਾਣੇ ਨਹੀਂ ਘਰ ਆਏ, ਪੇਟੋਂ ਭੁੱਖੇ ਆ, ਕਿਵੇਂ ਅੰਮ੍ਰਿਤ ਛਕੀਏ, ਕਿਵੇਂ ਧਰਮ ਚੰਗਾ ਲੱਗੇ, ਪੇਟ ਭੁੱਖਾ, ਹੁਣ ਬਾਰਿਸ਼ਾਂ ਹੋਈਆਂ, ਬੋੜ ਘਰ ਆਏ ਤੇ ਅੱਜ ਸਤਿਗੁਰੂ ਜੀ ਕਹਿਣ ਲੱਗੇ ਸਾਰੇ ਬਰਾੜਾਂ ਨੂੰ ਬੁਲਾਏ, ਸਾਰੇ ਪਿੰਡਾਂ ਦਾ ਭਾਰੀ ਇਕੱਠ ਕੀਤਾ ਤੇ ਗੁਰੂ ਜੀ ਨੇ ਕਿਹਾ ਸਾਰੇ ਬਰਾੜਾਂ ਨੂੰ ਕਿ ਹੁਣ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਹੁਣ ਖਾਲਸਾ ਅਕਾਲ ਪੁਰਖ ਕੀ ਫੌਜ ਦੇ ਵਿੱਚ ਸ਼ਾਮਿਲ ਹੋ ਜਾਓ। ਚੁੱਪ ਕਰ ਗਿਆ, ਕੋਈ ਨਾ ਬੋਲੇ। ਹੁਣ ਬੋਲਣ ਕਿਵੇਂ? ਪਹਿਲਾਂ ਕਹਿ ਚੁੱਕੇ ਸੀ ਜੀ ਬਾਰਿਸ਼ਾਂ ਨਹੀਂ ਹੁੰਦੀਆਂ, ਕਿਉਂਕਿ ਬੜਾ ਵੱਡਾ ਬਹਾਨਾ ਸੀ ਕਿਉਂਕਿ ਬਾਰਿਸ਼ ਹੁੰਦੀ ਨਹੀਂ ਸੀ, ਰੇਗਿਸਤਾਨ ਰੇਤਲਾ ਇਲਾਕਾ। ਉਹਨਾਂ ਨੇ ਕਿਹਾ ਬਾਰਿਸ਼ ਹੋਣੀ ਨਹੀਂ, ਗੁਰੂ ਜੀ ਆਪੇ ਸਾਨੂੰ ਫਿਰ ਨਹੀਂ ਕਹਿਣਗੇ ਅੰਮ੍ਰਿਤ ਲਈ। ਬਾਰਿਸ਼ ਹੋਈ, ਫਸਲਾਂ ਹੋਈਆਂ, ਬੋਲ ਘਰ ਆਏ, ਗੁਰੂ ਜੀ ਨੇ ਫਿਰ ਕਿਹਾ ਹੁਣ ਛਕੋ ਅੰਮ੍ਰਿਤ। ਹੁਣ ਚੁੱਪ ਕਰ ਗਏ, ਕਿਉਂਕਿ ਜਿਹੜੀ ਉਹਨਾਂ ਨੇ ਪਹਿਲਾਂ ਸ਼ਰਤ ਲਾਈ ਸੀ ਉਹ ਰੱਬ ਨੇ, ਪਰਮੇਸ਼ਰ ਨੇ, ਅਕਾਲ ਪੁਰਖ ਨੇ ਪੂਰੀ ਕਰ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੇਰ ਵਰਤਾ ਹੈ, ਅੱਜ ਜਵਾਬ ਦੇਣ ਜੋਗੇ ਨੇ, ਚੁੱਪ ਕਰ ਗਏ। ਗੁਰੂ ਜੀ ਨੇ ਦੂਜੀ ਵਾਰ ਵੀ ਬਚਨ ਕੀਤਾ ਤਾਂ ਵੀ ਚੁੱਪ ਕਰ ਗਏ। ਆਖਰ ਤੀਜੀ ਵਾਰ ਸਤਿਗੁਰੂ ਜੀ ਕਹਿਣ ਲੱਗੇ ਕਿਉਂ ਗਲਿਆਂ ਵਿੱਚ ਡਾਲ ਪੈ ਗਈ ਹੈ, ਕਿਉਂ ਨਹੀਂ ਬੋਲਦੇ ਹੁਣ? ਬਈ ਹੁਣ ਬਹਾਨਾ ਨਹੀਂ ਕੋਈ, ਹੁਣ ਕਿਉਂ ਨਹੀਂ ਬੋਲਦੇ? ਹੁਣ ਗਲਿਆਂ 'ਚ ਡਾਲ ਪੈ ਗਈ। ਡਾਲ ਇੱਕ ਗਲੇ ਦੀ ਬਿਮਾਰੀ, ਇੱਕ ਗੱਠ ਫੋੜਾ ਹੁੰਦਾ ਗਲੇ ਵਿੱਚ, ਉਹਨੂੰ ਡਾਲ ਕਹਿੰਦੇ ਨੇ।
ਜਦੋਂ ਉਹ ਹੋ ਜਾਵੇ ਤੇ ਬੋਲਿਆ ਨਹੀਂ ਜਾਂਦਾ, ਬੋਲਿਆ ਨਹੀਂ ਜਾਂਦਾ, ਆਵਾਜ਼ ਬੰਦ ਹੋ ਜਾਂਦੀ। ਮਹਾਰਾਜ ਕਹਿੰਦੇ ਕਿ ਗੱਲ ਡਾਲ ਪੈ ਗਈ ਹੈ, ਹੁਣ ਕਿਉਂ ਨਹੀਂ ਬੋਲਦੇ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਹਿੰਦੇ ਹੁੰਦੇ ਸੀ, ਸਤਿਗੁਰੂ ਕਦੇ ਸਰਾਪ ਨਹੀਂ ਦਿੰਦੇ, ਸਤਿਗੁਰੂ ਕਦੇ ਕ੍ਰੋਧ ਵਿੱਚ ਨਹੀਂ ਆਉਂਦੇ, ਸਤਿਗੁਰੂ ਕਦੇ ਗੁੱਸਾ ਨਹੀਂ ਕਰਦੇ, ਸਤਿਗੁਰੂ ਕਦੇ ਨਾਰਾਜ਼ ਨਹੀਂ ਹੁੰਦੇ, ਸਤਿਗੁਰੂ ਕਦੇ ਸਰਾਪ ਨਹੀਂ ਦਿੰਦੇ। ਸਿੱਖ ਜਦੋਂ ਵੀ ਕਿਸੇ ਨੇ ਲਿਆ, ਆਪ ਲਿਆ, ਸਤਿਗੁਰੂ ਨਹੀਂ ਦਿੰਦਾ। ਕਿਉਂ ਡਾਲ ਪੈ ਗਈ ਹੈ, ਹੁਣ ਕਿਉਂ ਨਹੀਂ ਬੋਲਦੇ? ਫਿਰ ਵੀ ਨਾ ਕਿਸੇ ਨੂੰ ਅਕਲ ਆਈ, ਫਿਰ ਦੂਸਰੇ ਦਿਨ ਤੋਂ ਡਾਲ ਪੈਣੀ ਸ਼ੁਰੂ ਹੋ ਗਈ। ਜਿੰਨੇ ਲੋਕ ਬੈਠੇ ਸਨ, ਕਿਸੇ ਦੇ ਡਾਲ ਅੱਜ ਪੈ ਗਈ, ਭਾਵ ਫੋੜਾ ਸ਼ੁਰੂ ਹੋ ਗਿਆ। ਉਹ ਇੰਨਾ ਭਿਅੰਕਰ ਹੁੰਦਾ, ਥੋੜੇ ਦਿਨਾਂ ਵਿੱਚ ਮੌਤ ਦੇ ਘਾਟ ਚਲਿਆ ਜਾਂਦਾ ਸਰੀਰ। ਜਿਹਦੇ ਡਾਲ ਪਵੇ, ਥੋੜਾ ਇਲਾਜ ਕਰਾਵੇ, ਇਲਾਜ ਕਰੇ, ਬਿਮਾਰੀ ਨਾਲ ਜੂਝੇ, ਪੀੜਾ ਨਾਲ ਜੂਝੇ, ਆਖਰ ਸਰੀਰ ਛੱਡ ਜਾਏ। ਥੋੜੇ ਦਿਨਾਂ ਬਾਅਦ ਸਾਰਿਆਂ ਨੇ ਸੋਚਿਆ ਕਿ ਭੁੱਲ ਹੋ ਗਈ ਸਾਡੀ, ਇਹ ਤਾਂ ਡਾਲ ਗੁਰੂ ਜੀ ਨੇ ਬਚਨ ਕਿਹਾ, ਇਹ ਤਾਂ ਡਾਲ ਦਾ ਬਚਨ ਕਲਗੀਧਰ ਪਿਤਾ ਨੇ ਆਖਿਆ, ਇਹ ਗਲਤੀ ਸਾਡੇ ਤੋਂ ਹੋ ਗਈ, ਇਹ ਭੁੱਲ ਸਾਡੇ ਤੋਂ ਹੋ ਗਈ। ਫਿਰ ਸਿਆਣੇ ਇਲਾਕੇ ਦੇ ਇਕੱਠੇ ਹੋ ਕੇ ਸਤਿਗੁਰਾਂ ਦੇ ਪਾਸ ਗਏ ਨੇ, ਬੇਨਤੀ ਕੀਤੀ ਹੈ, ਗਰੀਬ ਨਿਵਾਜ ਸਾਡੇ ਤੋਂ ਭੁੱਲ ਹੋ ਗਈ, ਗੁਨਾਹ ਹੋ ਗਿਆ, ਸਤਿਗੁਰੂ ਅਸੀਂ ਭੁੱਲਣ ਹਾਰ ਹਾਂ, ਅਲਪਗ ਜੀਵ ਹਾਂ, ਸਰਬੱਗ ਹੋ, ਕਿਰਪਾ ਕਰੋ, ਬਖਸ਼ ਦਿਓ। ਹੁਣ ਫਿਰ ਦਇਆਲੂ ਸਤਿਗੁਰੂ, ਸਿਮਰ ਮੁਰੀਦਾ ਢਾਡੀ ਯਾਰ, ਸਤਿਗੁਰ ਬਖਸ਼ਣ ਦਾ, ਸਤਿਗੁਰੂ ਫਿਰ ਬਖਸ਼ਣ। ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗੱਲ ਲਾਵੇ, ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾ। ਕਲਗੀਧਰ ਪਿਤਾ ਕਹਿਣ ਲੱਗੇ, ਚੰਗਾ ਬਈ, ਮਨ ਤਾਂ ਨਹੀਂ ਸੀ ਸਾਡਾ ਬਚਨ ਮੋੜਨ ਦਾ, ਹੁਣ ਕਿਉਂਕਿ ਤੁਸੀਂ ਅਖੀਰ ਕਰ ਦਿੱਤੀ ਬਚਨ ਮੰਨਣ ਵਾਲੀ ਤੇ ਬਚਨ ਮੋੜਨ ਵਾਲੀ, ਪਰ ਫਿਰ ਆਇਓ, ਮੇਰੇ ਬੱਚੇ ਹੋ, ਮੇਰੇ ਸਿੱਖ ਹੋ, ਮੇਰਾ ਬਿਰਦ ਹੈ, ਫਿਰ ਬਖਸ਼ ਦੇਣਾ। ਪਰ ਬਈ ਹੁਣ ਜਿਹੜਾ ਅੰਮ੍ਰਿਤ ਛਕ ਲਵੇਗਾ ਉਹਦੀ ਡਾਲ ਸਮਾਪਤ ਹੋ ਜਾਏਗੀ। ਇੱਕ ਫਿਰ ਲੱਗੇ ਰੋਜ਼ ਅੰਮ੍ਰਿਤ ਛਕ, ਬੜਾ ਭਾਰੀ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਗਿਆ। ਸਤਿਗੁਰਾਂ ਨੇ ਫਿਰ ਇਹ ਕਿਹਾ, ਹੁਣ ਜਿਹੜਾ ਅੰਮ੍ਰਿਤ ਛਕੇਗਾ ਇਹ ਡਾਲ ਤੋਂ ਉਹੀ ਮੁਕਤ ਹੋਵੇਗਾ, ਨਹੀਂ ਤਾਂ ਡਾਲ ਦੇ ਰਸਤੇ ਅੱਗੇ ਜਾਵੇਗਾ। ਫਿਰ ਉਹਨਾਂ ਪਿੰਡਾਂ ਵਿੱਚ, ਸਾਧੋ ਕੀ ਤਲਵੰਡੀ ਦੇ ਉਹਨਾਂ ਨਗਰਾਂ ਵਿੱਚ ਬੜਾ ਅੰਮ੍ਰਿਤ ਛਕਿਆ। ਇੱਕ ਬੇਨਤੀ ਕਰਦਾ, ਇਤਿਹਾਸ ਨੂੰ ਮੁੱਖ ਰੱਖਦਿਆਂ, ਇਸ ਬਚਨ ਨੂੰ ਮੁੱਖ ਰੱਖਦਿਆਂ ਕਿ ਡਾਲ ਪਈ, ਮੌਤ ਨੇੜੇ ਦਿਸਣ ਲੱਗੀ, ਪਰ ਬਾਣੀ ਤਾਂ ਕਹਿੰਦੀ ਹੈ ਹਮ ਆਦਮੀ ਹਾਂ, ਇੱਕ ਦਮੀ ਮੋਹਲਤ ਮੋਹਤ ਨਾ ਜਾਣ। ਗੁਰਬਾਣੀ ਤਾਂ ਇਹ ਕਹਿੰਦੀ ਹੈ ਹਰ ਜਪੰਦਿਆਂ ਖਿਨ, ਢਿੱਲ ਨਾ ਕੀਚੇ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਮਤਾਂ ਜਿਹੜਾ ਸਾਹ ਬਾਹਰ ਗਿਆ ਇਹਨੇ ਵਾਪਸ ਆਉਣਾ ਹੈ ਕਿ ਨਹੀਂ ਆਉਣਾ? ਨਾਮ ਜਪਣ ਲੱਗਿਆਂ ਢਿੱਲ ਨਹੀਂ ਕਰਨੀ ਚਾਹੀਦੀ, ਗੁਰੂ ਨੂੰ ਮਿਲਣ ਲੱਗਿਆਂ ਢਿੱਲ ਨਹੀਂ ਕਰਨੀ ਚਾਹੀਦੀ, ਗੁਰੂ ਦਾ ਬਚਨ ਮੰਨਣ ਲੱਗਿਆਂ ਤਰੀਕ ਨਹੀਂ ਪਾਉਣੀ ਚਾਹੀਦੀ। ਆ 14 ਫਰਵਰੀ
ਫਰਿਦ ਨੂੰ ਗੁਰਦੁਆਰਾ ਨਾਨਕ ਸਰ ਚੈਰੀ ਵਿਖੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਗਿਆ। 70 ਪ੍ਰਾਣੀਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕੀਤਾ। ਦਾਸ ਨੇ ਉੱਥੇ ਬਾਰ ਬਾਰ ਬੇਨਤੀ ਕੀਤੀ ਸੀ ਕਿ ਕੱਲ ਦੀ ਤਰੀਕ ਨਾ ਪਾਇਓ। ਆਪਣੇ ਕੀਤੇ ਕਰਮਾਂ ਤੇ ਲਕੀਰ ਫਿਰਵਾਉਣੀ ਹੈ ਕਿ ਛੇਤੀ ਆ ਕੇ ਕਹਿ ਦਿਓ ਕਲਗੀਆਂ ਵਾਲਿਆ ਮੈਂ ਤੇਰਾ ਹਾਂ, ਇਹ ਸਿਰ ਤੇਰਾ ਹੈ, ਮੈਂ ਤੇਰਾ ਬੰਦਾ ਹਾਂ, ਜਿਵੇਂ ਹੁਕਮ ਕਰੇ ਉਵੇਂ ਚੱਲਾਂ। ਗੱਲ ਹੁਕਮ ਦੀ ਚੱਲੀ ਸੀ, ਕਈਆਂ ਨੇ ਸਾਨੂੰ ਵੀ ਕਿਹਾ, ਕਹਿੰਦੇ ਜੀ ਅਗਲੀ ਵਾਰ ਅਗਲੇ ਸਮਾਗਮ ਤੇ ਅਗਲੇ ਸਾਲ। ਮੈਂ ਕਿਹਾ ਵੀ ਸਰਟੀਫਿਕੇਟ ਦਿਖਾ ਦੇ, ਤੈਨੂੰ ਧਰਮ ਰਾਜ ਤੋਂ ਮਿਲਿਆ ਤਾਂ ਸਰਟੀਫਿਕੇਟ ਦਿਖਾ ਦੇ ਅਗਲੇ ਸਾਲ ਦਾ, ਫਿਰ ਅਗਲੇ ਸਾਲ ਦੀ ਗੱਲ ਕਰੋ, ਨਹੀਂ ਤਾਂ ਤੁਸੀਂ ਗੁਰਬਾਣੀ ਨੂੰ ਮੰਨਣ ਵਾਲੇ, ਗੁਰੂ ਨੂੰ ਮੰਨਣ ਵਾਲੇ ਅਗਲੇ ਸਾਲ ਦੀ ਗੱਲ ਕਰ ਰਹੇ ਹੋ। ਮਹਾਰਾਜ ਕਹਿੰਦੇ ਹਰ ਜਪੰਦਿਆਂ ਖਿੰਡ ਢਿੱਲ ਨਾ ਕੀਚੈ, ਮੇਰੀ ਜਿੰਦੜੀ ਇੱਕ ਛਿਣਦੀ ਵੀ ਢਿੱਲ ਨਾ ਕਰ। ਮਤ ਕਹਿ ਜਾ ਪੈਸਾ ਹੋਵੇ ਕਿ ਨਾ ਆਵੇ ਰਾਮ, ਹੁਕਮ ਸੁਣ ਗੁਰੂ ਦਾ। ਮੈਂ ਬੇਨਤੀ ਕਰਾਂ ਇਹ ਸ਼ਬਦ ਭੇਟ ਮਾਇਆ ਦੇਣ ਦੀ ਖੇਚਲ ਨਾ ਕਰਿਓ, ਇਹ ਸਾਨੂੰ ਹੁਕਮ ਹੀ ਨਹੀਂ ਲੈਣ ਦਾ। ਬਾਬਾ ਆਨੰਦ ਸਿੰਘ ਜੀ ਮਹਾਰਾਜ, ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਖੇਚਲ ਕਰ ਲਓ ਹੁਕਮ ਮੰਨ, ਖੇਚਲ ਕਰ ਲਓ ਸ਼ਬਦ ਨਾਲ ਜੁੜਨ, ਇਹ ਖੇਚਲ ਕਰਿਓ। ਸ਼ਬਦ ਭੇਟ ਸ਼ਬਦ ਦੇ ਦਾਤੇ ਨੂੰ ਕਰੋ, ਅਸੀਂ ਤਾਂ ਨੌਕਰ ਹਾਂ ਗੁਰੂ ਦੇ, ਅਸੀਂ ਤਾਂ ਟਹਿਲੀਏ ਹਾਂ ਸਤਿਗੁਰਾਂ ਦੇ, ਕੁੱਕਰ ਹਾਂ ਇਸ ਦਰ ਦੇ। ਭੇਟ ਤਾਂ ਦਾਤੇ ਨੂੰ ਹੁੰਦੀ ਹੈ, ਸ਼ਬਦ ਭੇਟ ਦਾਤੇ ਨੂੰ ਕਰਿਓ। ਤੇ ਖੇਚਲ ਇੰਨੀ ਕਰੋ ਗੁਰੂ ਦਾ ਸ਼ਬਦ ਵਸ ਜਾਏ, ਗੁਰੂ ਦਾ ਹੁਕਮ ਮੰਨਣ ਦਾ ਮਨ ਹੋ ਜਾਏ, ਅੰਦਰੋਂ ਕੁਝ ਤਾਂ ਉਸਲਵੱਟਾ ਲਵੇ ਨਾ, ਅੰਦਰੋਂ ਕੋਈ ਖਿਆਲ ਕੁਝ ਵਿਚਾਰ ਬਣਨ ਤਾਂ ਲੱਗਣ ਨਾ। ਸੰਗਤ ਦਾ ਫਾਇਦਾ ਕੀ, ਜੇ ਬੱਚਾ ਸਕੂਲ 'ਚ ਆਇਆ ਉਸ ਦਿਨ ਕੁਝ ਅਚੀਵ ਨਾ ਕੀਤਾ ਤੇ 365 ਦਿਨ ਵੀ ਕੁਝ ਅਚੀਵ ਨਾ ਕਰੇਗਾ। ਜੇ ਇੱਕ ਦਿਨ ਪਲੱਸ ਨਾ ਹੋਇਆ ਵਿੱਦਿਆ ਵਿੱਚ, ਐਜੂਕੇਸ਼ਨ 'ਚ, ਤੇ 365 ਦਿਨ ਨਹੀਂ ਹੋਣੇ, ਆਖਰੀ ਅਖੀਰਲੇ ਦਿਨ ਵੀ ਫੇਲ ਹੋ ਜਾਏਗਾ। ਸੋਚਿਆ ਕਰੋ ਅੱਜ ਸੰਗਤ ਵਿੱਚ ਆਏ ਹਾਂ
ਅੱਜ ਇੱਥੇ ਕੀਰਤਨ ਹੋਇਆ, ਅੱਜ ਵਿਚਾਰਾਂ ਹੋਈਆਂ, ਅੱਜ ਗੁਰਮਤ ਵਿਚਾਰ ਹੋਏ, ਇਹਦੇ ਵਿੱਚੋਂ ਮੈਂ ਕੀ ਲੈ ਕੇ ਜਾਣਾ। ਪਲੱਸ ਕਰੋ ਕੁਝ ਨਾ ਖੁੱਲੋ, ਜੋੜ ਲਓ ਖਜ਼ਾਨਾ ਕੁਝ ਨਾ ਖੁੱਲੋ। ਇਹ ਵਿਦਿਆ ਦਾ ਖਜ਼ਾਨਾ, ਇਹ ਗੁਰਮਤ ਦਾ ਖਜ਼ਾਨਾ, ਨਹੀਂ ਤਾਂ ਬਈ ਗੱਲੀ ਯੋਗ ਨਾ ਹੋਈ। ਬੱਚਾ ਆਵੇ ਸਕੂਲ ਚ ਆਵੇ, ਕਹਿੰਦੇ ਜੀ ਹਾਂ ਚ ਹਾਂ ਛਕਾਂਗੇ, ਤੇ ਬੱਚਾ ਕਹਿੰਦਾ ਰਵੇ ਹਾਂ ਪੜ੍ਹਾਂਗਾ, ਇੱਕ ਕਲਾਸ ਚ ਪੰਜ ਛੇ ਸਾਲ ਬੈਠਾ ਰਵੇ, ਨਾ ਟੀਚਰ ਨੂੰ ਚੰਗਾ ਲੱਗਣਾ, ਨਾ ਘਰਦਿਆਂ ਨੂੰ ਚੰਗਾ ਲੱਗਣਾ, ਨਾ ਟੀਚਰ ਨੂੰ ਚੰਗਾ ਲੱਗੇ, ਨਾ ਘਰਦਿਆਂ ਨੂੰ ਚੰਗਾ ਲੱਗੇ, ਨਾ ਸਮਾਜ ਨੂੰ ਚੰਗਾ ਲੱਗੇ। ਘਰ ਦੇ ਵੀ ਨੀਵੀਂ ਪਾ ਲੈਂਦੇ ਆ ਜਦੋਂ ਬੱਚੇ ਫੇਲ ਹੋ ਜਾਂਦੇ। ਅਸੀਂ ਵੀ ਤਾਂ ਸਤਿਗੁਰ ਸਤ ਸੰਗਤ ਸਤਿਗੁਰ ਚੱਟ ਸਾਲ ਹੈ ਜਿਤ ਹਰ ਗੁਣ ਸਿੱਖਾ। ਇਹ ਪਾਠਸ਼ਾਲਾ ਸਕੂਲ ਹੈ, ਇਹ ਵਿਦਿਆਲਾ, ਇਹ ਸਤ ਸੰਗਤ ਸਤਿਗੁਰੂ ਦਾ ਵਿਦਿਆਲਾ ਜਿੱਥੇ ਹਰ ਗੁਣ ਸਿੱਖਾ, ਹਰੀ ਦੇ ਗੁਣਾਂ ਦੀ ਸਿਖਲਾਈ ਪੜ੍ਹਾਈ ਹੋ ਰਹੀ, ਤੇ ਗੁਣ ਪੜ੍ਹਨੇ ਨੇ, ਗੁਣ ਪੱਲੇ ਬੰਨ ਲੈ ਜਾਣੇ ਨੇ, ਗੁਣ ਪੱਲੇ ਬੰਨਣੇ ਨੇ, ਪੱਲੇ ਬੰਨ ਕੇ ਲੈ ਜਾਣੇ ਨੇ। ਇਸ ਸਕੂਲ ਦੀਆਂ ਕਲਾਸਾਂ ਵੀ ਤਾਂ ਹੀ ਪਾਸ ਕਰਾਂਗੇ ਨਾ। ਕੁਝ ਝਾਤ ਮਾਰੋ ਆਪਣੇ ਜੀਵਨ 'ਚ, ਇਹ ਸੱਚਾ ਹੁਕਮ ਸੁਣੋ ਪਿਆਰਿਓ ਗੁਰੂ ਗੋਬਿੰਦ ਸਿੰਘ ਜੀ ਦਾ। ਇਹ ਆਓ ਇੱਕ ਵਾਰ ਸਿੱਧੀ ਧਾਰਨਾ ਪੜ੍ਹ ਲਓ ਇਸ ਹੁਕਮ ਦੀ। ਪੀਵ ਪਾ ਫੁੱਲ ਖੰਡੇ ਤਾਰ ਹੋਏ ਜਨਮ ਸੁਵੇਲਾ, ਪੀਵ ਪਾ ਫੁੱਲ ਖੰਡੇ ਤਾਰ ਹੋਏ ਜਨਮ ਸੁਵੇਲਾ, ਇਹ ਗੁਰਸਿੱਖਾਂ। ਭਾਈ ਸਾਹਿਬ ਕਹਿੰਦੇ ਨੇ ਸੱਚਾ ਅਮਰ ਗੋਬਿੰਦ ਕਾ ਸੁਣ ਗੁਰੂ ਪਿਆ, ਇਹ ਸੁਣਨਾ ਮੰਨਣਾ, ਕਮਾਈ ਕਰਨੀ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲਣਾਓ, ਫਿਰ ਤੇਰਾ ਅੰਦਰਲਾ ਹੀ ਤੀਰਥ ਬਣ ਜਾਏਗਾ, ਤੇਰੀ ਆਤਮਾ ਦੀ ਸ਼ੁੱਧੀ ਅੰਦਰੇ ਹੋ ਜਾਏਗੀ। ਜੇ ਤਿੰਨ ਗੁਣ ਆ ਜਾਣ, ਸਰਵਣ ਕਰ ਲਏ ਗੁਰੂ ਦਾ ਹੁਕਮ, ਫਿਰ ਮੰਨ ਲਏ, ਤੇ ਫਿਰ ਮਨ ਕੀਤਾ ਭਾਵ ਨਿਧਿਆਸਣ ਕਰ ਲਏ। ਸਰਵਣ ਮੰਨਣ ਨਿਧਿਆਸਣ, ਸੁਣਨਾ ਮੰਨਣਾ ਤੇ ਕਮਾਈ ਕਰਨੀ। ਦਾਸ ਕਈ ਵਾਰ ਕਹਿੰਦਾ ਹੈ ਕਿ ਇਸ ਵੇਲੇ ਅਸੀਂ ਸਾਰੇ ਸਿੱਖ ਦੋ ਗੱਲਾਂ ਵਿੱਚ ਪੂਰੇ ਹਾਂ, ਸੁਣਨ ਵਿੱਚ, ਵੱਡੇ ਵੱਡੇ ਕੀਰਤਨ ਦਰਬਾਰ ਇੰਡੀਆ ਭਾਰਤ ਵਿੱਚ ਬਹੁਤ ਭੀੜ ਹੈ, ਬਹੁਤ, ਕਿਉਂਕਿ ਸੁਣਨ ਦਾ ਸ਼ੌਕ ਹੈ ਤਾਂ ਭੀੜਾਂ ਨੇ, ਐਵੇਂ ਕੋਈ ਨਹੀਂ ਜਾਂਦਾ। ਤੇ ਦੂਸਰੀ ਗੱਲ,
ਗੁਰਸਿੱਖ ਦੇ ਭਾਗ ਉੱਚੇ ਨੇ ਕਿ ਬਾਣੀ ਸੁਣਨ ਦਾ ਸ਼ੌਕ ਹੈ ਤਾਂ ਹੀ ਕੀਰਤਨ ਦਰਬਾਰਾਂ 'ਚ ਜਾਂਦੇ ਨੇ। ਸੁਣਨਾ ਸਿੱਖ ਕੋਲ ਹੈ ਤੇ ਸੁਣ ਕੇ ਮੰਨਣਾ, ਮੰਨਣਾ ਭਾਵ ਇੱਥੇ ਮੰਨ ਲੈਣਾ ਵੀ ਸਤ ਬਚਨ ਜੀ ਮੈਂ ਚੱਲ ਪਿਆ ਉਵੇਂ ਨਹੀਂ ਇਹ ਮੰਨਣਾ, ਇਹ ਮੰਨਣਾ ਮੈਂ ਹੋਰ ਤਰ੍ਹਾਂ ਇਹਦੇ ਅਰਥ ਕਰਦਾ, ਇਹ ਮੰਨਣਾ ਹੈ ਕਿ ਇਹ ਮੰਨ ਲਿਆ ਜੋ ਗੁਰੂ ਕਹਿ ਰਿਹਾ ਜੋ ਮੈਂ ਸੁਣਿਆ ਉਹ ਠੀਕ ਹੈ, ਇਹ ਇਹਦੇ ਅਰਥ ਠੀਕ ਲੱਗਦੇ। ਸੁਣਿਆ ਮੰਨਿਆ ਕਿ ਜੋ ਮੈਂ ਸੁਣ ਰਿਹਾ ਉਹ ਠੀਕ ਹੈ। ਸਿੱਖ ਪੰਥ ਪੂਰੇ ਦਾ ਪੂਰਾ ਇਸ ਗੱਲ ਵਿੱਚ ਪਰਫੈਕਟ ਹੈ ਦੋ ਗੱਲਾਂ 'ਚ, ਪਰ ਮਨ ਕੀਤਾ ਭਾਉ ਇਹ ਗੱਲ ਹੱਥੋਂ ਖੁੰਝਦੀ ਹੈ ਹਾਲੇ। ਮਨ ਕੀਤਾ ਭਾਉ, ਮਨ ਵਿੱਚ ਉਸ ਹੁਕਮ ਪ੍ਰਤੀ ਪਿਆਰ ਆ ਗਿਆ ਤੇ ਚੱਲ ਪਏ, ਸਤ ਬਚਨ ਕਹਿ ਕੇ ਚੱਲ ਪਏ, ਇਹ ਅਜੇ ਘੱਟ ਹੈ, ਇਹ ਘੱਟ ਹੈ। ਸੁਣਿਆ ਮੰਨਿਆ, ਸੁਣ ਲਿਆ ਹੁਕਮ ਤੇ ਕੋਈ ਸਿੱਖ ਅੱਜ ਤੱਕ ਨਹੀਂ ਕਹਿੰਦਾ ਕਿ ਮੇਰਾ ਗੁਰੂ ਠੀਕ ਨਹੀਂ ਕਹਿ ਰਿਹਾ, ਹੈ ਨਾ, ਇਹ ਗੱਲ ਠੀਕ ਹੈ ਨਾ। ਹਰ ਇੱਕ ਸਿੱਖ ਕਹਿੰਦਾ ਨਤਮਸਤਕ ਹੁੰਦਾ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ, ਇਹ ਬਚਨ ਸੱਤ ਹੈ, ਇਹ ਬਚਨ ਠੀਕ ਨਹੀਂ। ਮੈਂ ਅਕਸਰ ਬੇਨਤੀ ਕਰਦਾ ਕਿ ਅਸੀਂ ਸਾਰੇ, ਸਾਡਾ ਸਿੱਖ ਪੰਥ, ਅਸੀਂ ਦੋ ਗੱਲਾਂ ਵਿੱਚ ਤਾਂ ਪੂਰੇ, ਸੁਣਿਆ ਤੇ ਮੰਨਿਆ, ਸੁਣ ਵੀ ਲਿਆ ਤੇ ਸਤਿਗੁਰਾਂ ਦੇ ਹੁਕਮ ਨੂੰ ਮੰਨਦੇ ਵੀ ਸਾਰੇ ਹਾਂ ਕਿ ਇਹ ਸੱਚਾ ਹੁਕਮ ਹੈ, ਇਹ ਉੱਚਾ ਹੁਕਮ ਹੈ ਤੇ ਇਹ ਠੀਕ ਹੈ। ਪਰ ਮਨ ਕੀਤਾ ਭਾਉ ਇੱਥੇ ਢਿੱਲ ਹੈ, ਇੱਥੇ ਢਿੱਲ ਹੈ, ਤੀਜੀ ਅਵਸਥਾ 'ਚ ਢਿੱਲ ਹੈ ਤੇ ਦੂਸਰਾ ਹੁਕਮ। ਤਖ਼ਤ ਸ੍ਰੀ ਹਜ਼ੂਰ ਸਾਹਿਬ ਜਦੋਂ ਸਤਿਗੁਰੂ ਜੀ ਸੱਚਖੰਡ ਜਾਣ ਲੱਗੇ ਨੇ, ਹੁਕਮ ਕੀਤਾ ਕਿ ਅਸੀਂ ਜਾਣਾ ਦਰਗਾਹ ਨੂੰ ਤੇ ਖਾਲਸੇ ਨੇ ਬੇਨਤੀ ਕੀਤੀ ਮਹਾਰਾਜ ਅਜੇ ਖਾਲਸੇ ਦੀ ਉਮਰ ਛੋਟੀ ਹੈ, ਅਜੇ ਤਾਂ 1699 'ਚ ਖਾਲਸਾ ਪੈਦਾ ਕੀਤਾ ਆਪਣੇ, ਤੀਸਰ ਪੰਥ ਚਲਾਇਆ 1699 'ਚ ਤੇ 1708 ਹੀ ਹੋਏ ਆ ਹਾਲੇ ਤਾਂ, 9 ਸਾਲ ਦਾ ਅਜੇ ਬੱਚਾ ਹੈ ਮਹਾਰਾਜ। ਯਤੀਮ ਕਰ ਚੱਲੇ, ਗੁਰੂ ਜੀ ਨੇ ਕਿਹਾ ਨਹੀਂ, ਨਾ ਗੁਰੂ ਨਾਨਕ ਸਾਹਿਬ ਨੇ ਸਿੱਖੀ ਨੂੰ ਯਤੀਮ ਕੀਤਾ, ਥਾਪਿਆ ਲੈਣਾ ਜੀਵਨ ਦੇ ਯਤੀਮ ਨਹੀਂ ਕਰਕੇ ਗਏ, ਗੁਰਿਆਈ ਦੇ ਕੇ ਗਏ ਤੇ ਐਵੇਂ ਅਸੀਂ ਵੀ ਯਤੀਮ ਨਹੀਂ ਕਰਕੇ ਜਾਵਾਂਗੇ। ਅਸੀਂ ਵੀ ਜੋ ਹਰੀ ਦੀ ਜੋਤ, ਗੁਰੂ ਨਾਨਕ ਪਾਤਸ਼ਾਹ ਦੀ ਜੋਤ ਜੋ ਇਸ ਵੇਲੇ ਸਾਡੇ ਇਸ ਸਰੀਰ 'ਚ ਨਿਵਾਸ ਕਰ ਰਹੀ ਹੈ ਉਹ ਅੱਗੇ ਟਿਕਾ ਕੇ ਜਾਵਾਂਗੇ, ਗੁਰਿਆਈ ਦਾ ਟਿੱਕਾ ਦੇ ਕੇ ਜਾਵਾਂਗੇ ਮਹਾਰਾਜ ਕੌਣ। ਤੇ ਫਿਰ ਹੁਕਮ ਹੋਇਆ ਗੁਰੂ ਮਾਨਿਓ ਗ੍ਰੰਥ ਖਾਲਸਾ, ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ ਖਾਲਸਾ, ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ ਖਾਲਸਾ, ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ ਖਾਲਸਾ, ਗੁਰੂ ਮਾਨਿਓ ਗ੍ਰੰਥ। ਆਗਿਆ ਪਈਏ ਕਾਲ ਕੀ ਤਵੀ ਚਲਾਇਓ ਪੰਥ, ਆਗਿਆ
ਸਤਿਗੁਰਾਂ ਦਾ ਹੁਕਮ ਹੋਇਆ। ਸਤਿਗੁਰੂ ਜੀ ਨੇ ਗੁਰਿਆਈ ਦਾ ਟਿੱਕਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਗਾਇਆ। ਜੋਤ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਟਿਕਾਈ, ਇਹ ਹੁਕਮ ਕੀਤਾ, ਆਪ ਪਰਿਕਰਮਾ ਕੀਤੀਆਂ, ਆਪ ਸਤਿਗੁਰਾਂ ਨੇ ਸੀਸ ਝੁਕਾਇਆ ਤੇ ਸਭ ਸੰਗਤਾਂ ਨੂੰ ਹੁਕਮ ਕੀਤਾ ਕਿ ਮੇਰੇ ਬਾਅਦ ਇਹੀ ਗੁਰੂ ਹੈ ਤੇ ਇਹੀ ਮੇਰੇ ਤੋਂ ਪਹਿਲੇ ਸਤਿਗੁਰਾਂ ਦੇ ਸੰਕਲਪ ਨੇ। ਬਾਣੀ ਗੁਰੂ, ਗੁਰੂ ਹੈ ਬਾਣੀ, ਇਹ ਚੌਥੇ ਪਾਤਸ਼ਾਹ ਦਾ ਸੰਕਲਪ। ਵਾਹ ਵਾਹ ਬਾਣੀ ਨਿਰੰਕਾਰ ਹੈ, ਇਹ ਪੰਜਵੇਂ ਪਾਤਸ਼ਾਹ ਦਾ ਸੰਕਲਪ। ਇਹ ਖਸਮ ਕੀ ਬਾਣੀ ਪਹਿਲੇ ਗੁਰੂ ਨਾਨਕ ਪਾਤਸ਼ਾਹ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਹ ਪਹਿਲੇ ਪਾਤਸ਼ਾਹ ਦਾ ਸੰਕਲਪ। ਇਸ ਲਈ ਅਸੀਂ ਆਪਣੇ ਵੱਡੇ ਸਤਿਗੁਰਾਂ ਦੇ ਸੰਕਲਪ ਤੇ ਫੁੱਲ ਚੜਾਏ ਨੇ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਸਿੱਖ ਵਾਸਤੇ ਇਹੀ ਨਿਰੰਕਾਰ ਹੈ, ਇਹੀ ਗੁਰੂ ਹੈ। ਨਾ ਨਿਰੰਕਾਰ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਿਤੇ ਲੱਭਣਾ ਸਿੱਖ ਨੇ। ਜੇ ਨਿਰੰਕਾਰ ਲੱਭਣਾ ਕਿੱਥੋਂ? ਕਹਿ ਦੇ ਥੋੜ੍ਹਾ ਜਿਹਾ, ਗੁਰੂ ਗ੍ਰੰਥ ਸਾਹਿਬ ਜੀ ਚੋਂ ਲੱਭਣਾ। ਦੁਨੀਆਂ ਜਿੱਥੇ ਮਰਜ਼ੀ ਕਹਿੰਦੀ ਫਿਰੇ, ਤੂੰ ਨਿਰੰਕਾਰ ਗੁਰੂ ਗ੍ਰੰਥ ਸਾਹਿਬ ਜੀ ਚ ਵੇਖਣਾ। ਗੁਰਸਿੱਖ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਤੱਕਣਾ ਤੇ ਗੁਰੂ ਗ੍ਰੰਥ ਸਾਹਿਬ ਜੀ ਚ ਵੇਖਣਾ। ਗੁਰੂ ਵੀ ਗੁਰੂ ਗ੍ਰੰਥ ਸਾਹਿਬ ਤੇ ਨਿਰੰਕਾਰ ਵੀ ਗੁਰੂ ਗ੍ਰੰਥ ਸਾਹਿਬ, ਇਹ ਬਾਣੀ ਕਹਿੰਦੀ। ਵਾਹ ਵਾਹ ਬਾਣੀ ਨਿਰੰਕਾਰ ਤੇ ਬਾਣੀ ਗੁਰੂ, ਗੁਰੂ ਹੈ ਬਾਣੀ, ਇਹ ਦੂਸਰਾ ਹੁਕਮ। ਸੱਚਾ ਅਮਰ ਗੋਬਿੰਦ ਕਾ ਸੁਣ ਗੁਰੂ ਪਿਆਰੇ, ਸਤ ਸੰਗਤ ਮੇਲਾਪ ਕਰ ਪੰਚ ਦੂਤ ਸੰਗਾਰੇ, ਸਤ ਸੰਗਤ ਮੇਲਾਪ ਕਰ ਪੰਚ ਦੂਤ ਸੰਗਾਰੇ, ਵਾਹ ਵਾਹ ਗੋਬਿੰਦ ਸਿੰਘ ਆਪੇ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।